ਸਤਿ ਸਾਹਿਬ ਜੀ। ਯਾਦਾਂ ਮੇਰੇ ਸਾਹਿਬ ਦੀਆਂ ਡਾਕੂਮੈਂਟਰੀ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਆਏ ਹਾਂ ਪਿੰਡ ਬੁੰਗੜੀ ਵਿਖੇ। ਹੁਣ ਅਸੀਂ ਸੰਗਤ ਨਾਲ ਗੱਲਬਾਤ ਕਰਦੇ ਹਾਂ ਅਤੇ ਮਹਾਰਾਜ ਜੀਆਂ ਦੇ ਪਰਚਿਆਂ ਬਾਰੇ ਸੁਣਦੇ ਹਾਂ। ਸਤਿ ਸਾਹਿਬ। ਕਰ ਕਰ ਪਹੁੰਚਾਈ ਅੰਮ੍ਰਿਤ ਬਾਣੀ, ਨਾਮ ਜਪਾ ਕੇ ਤਾਰੇ ਲੱਖਾਂ ਪ੍ਰਾਣੀ, ਬੀਜਿਆ ਐਸਾ ਨਾਮ ਕਿਆਰਾ, ਬੀਜਿਆ ਐਸਾ ਨਾਮ ਕਿਆਰਾ, ਮਾਂ ਗੰਗਾ ਦਾ ਲਾਲ ਪਿਆਰਾ, ਪਿਤਾ ਈਸ਼ਵਰ ਦੀ ਅੱਖੀਆਂ ਦਾ ਤਾਰਾ, ਸਤ ਸਾਹਿਬ ਦੇ ਲਾ ਕੇ ਨਾਰੇ, ਸੰਗਤਾਂ ਦੇ ਕਰਦਾ ਵਾਰੇ ਨਾਰੇ, ਸਤ ਸਾਹਿਬ ਦੇ ਲਾ ਕੇ ਨਾਰੇ, ਸੰਗਤਾਂ ਦੇ ਕਰਦਾ ਵਾਰੇ ਨਾਰੇ, ਸਾਨੂੰ ਮਿਲ ਜਾ ਸਾਡਿਆਂ ਯਾਰਾ, ਮਾਂ ਗੰਗਾ ਦਾ ਲਾਲ ਪਿਆਰਾ, ਪਿਤਾ ਈਸ਼ਵਰ ਦੀ ਅੱਖੀਆਂ ਦਾ ਤਾਰਾ। ਬੋਲੀ ਸਤਿਗੁਰ ਬੰਦੀ ਛੋਟ ਮਹਾਰਾਜ, ਸਤਿਗੁਰ ਪੂਰੀ ਵਾਲੇ ਮਹਾਰਾਜ ਕੀ, ਸਤਿਗੁਰ ਰਕਬੇ ਵਾਲੇ ਮਹਾਰਾਜ, ਸਤਿਗੁਰ ਰਤਿਆਲ ਵਾਲੇ ਮਹਾਰਾਜ, ਸਤਿਗੁਰ ਉਹਦਨਿਆਲ ਵਾਲੇ ਮਹਾਰਾਜ, ਸਤਿਗੁਰ ਰਾਮਪੁਰ ਵਾਲੇ ਮਹਾਰਾਜ, ਭੌਰੇ ਵਾਲੇ ਮਹਾਰਾਜ, ਆਪਣੇ ਆਪਣੇ ਗੁਰੂ ਮਹਾਰਾਜ, ਸਤਿ ਸਾਹੇ ਸਤਿ ਸਾਹੇ ਸਤਿ ਸਾਹੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜਿਹੜੇ ਸਾਡੇ ਸੇਵਾਦਾਰ ਡੱਲਿਆਲ ਬੀਤ ਤੋਂ ਨੇੜੇਗੜ ਸ਼ੰਕਰ ਤੋਂ ਆਏ ਬੁੰਗੜੀ ਨਗਰ ਦੇ ਵਿੱਚ ਦੀਪਕ ਕੁਮਾਰ ਅਤੇ ਸੂਰਜ ਕੁਮਾਰ ਜੀ ਦਾਸ ਬੜੇ ਗ੍ਰਿਹਾਈ ਹਿਰਦੇ ਦੇ ਨਾਲ ਇਹਨਾਂ ਦਾ ਧੰਨਵਾਦ ਕਰਦਾ ਹੈ, ਕਿਉਂਕਿ ਜਿਹੜੇ ਸਾਡੇ ਗੁਰੂ ਮਹਾਰਾਜ ਦਾ ਨਾਂ ਨੂੰ ਚਾਰ ਚੰਦ ਲਾਉਣ, ਉਹ ਜਿਹੜੇ ਸੇਵਕ ਹੈ ਸਾਨੂੰ ਵੈਸੇ ਹੀ ਪਿਆਰੇ ਲੱਗਦੇ, ਜਿਹੜੇ ਰਾਤ ਦਿਨ ਬੜੇ ਹੱਠ ਦੇ ਨਾਲ ਮਿਹਨਤ ਦੇ ਨਾਲ ਐਡਾ ਵੱਡਾ ਉਪਰਾਲਾ ਕਰਕੇ ਸਾਰੇ ਹੀ ਹਿੰਦੁਸਤਾਨ 'ਚ ਜਿੱਥੇ ਜਿੱਥੇ ਵੀ ਪਤਾ ਲੱਗਦਾ ਮਹਾਰਾਜ ਦੇ ਪਰਚੇ ਦਾ ਉੱਥੇ ਉੱਥੇ ਪਹੁੰਚਦੇ, ਬਹੁਤ ਵੱਡੀ ਗੱਲ ਹੈ। ਮਹਾਰਾਜ ਇਹਨਾਂ ਸੇਵਕਾਂ 'ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਪੰਜਾ ਰੱਖਣ, ਇਸੇ ਤਰ੍ਹਾਂ ਇਹਨਾਂ ਦੀ ਚੜ੍ਹਦੀ ਕਲਾ ਰੱਖਣ, ਤੰਦਰੁਸਤੀ ਬਖਸ਼ਣ, ਕਿਉਂਕਿ ਸਤਿਗੁਰ ਧੰਨ ਧੰਨ ਸਵਾਮੀ ਗੰਗਾਨਾ ਜੀ ਮਹਾਰਾਜ ਜੀ ਦੇ ਪਿਆਰੇ ਹੋ, ਅਗਰ ਪਰਚੇ ਸੁਣਾਉਣ ਲੱਗਾਂਗੇ ਤਾਂ ਉਹਨਾਂ ਦੇ
ਜਿਹੜੇ ਪਰਚੇ ਹੈ ਆਪਾਂ ਸੁਣਾਏ ਨਹੀਂ ਸਕਦੇ, ਚਾਹੇ ਰਾਤ ਦਿਨ ਕਈ ਦਿਨ ਲੱਗ ਜਾਣੇ, ਹਫ਼ਤੇ ਬੀਤ ਜਾਣੇ। ਹੱਖੀ ਠੇਠਾ ਮੇਲਾ ਹੈ ਜਿਹੜਾ, ਹੱਖੀ ਠੇਠਾ ਮੇਲਾ। ਇੱਕ ਤਾਂ ਸੁਣੀ ਸੁਣਾਇਆ ਪਰਚਾ ਸੁਣਾਉਂਦੇ ਹੈ, ਇੱਕ ਦਸਮ ਸਮਾਂ ਮਿਲਿਆ ਅੱਖੀ ਠੇਠਾ ਮੇਲੇ ਦਾ, ਜਿਸ ਦਿਨ ਪਿੰਡ ਖਰਾਲੀ ਮਹਾਰਾਜ ਜੀ ਨੇ ਅੱਗ ਬੁਝਾਈ ਸੀ, ਉਸ ਦਿਨ ਦਾਸ ਅਤੇ ਮਹਾਰਾਜ ਜੀ ਦੋਵੇਂ ਉੱਥੇ ਇਕੱਲੇ ਸੀ, ਹੋਰ ਕੋਈ ਹੈ ਨਹੀਂ ਸੀ। ਸ਼ਾਮ ਦਾ ਵਕਤ ਸੀ, ਅਸੀਂ ਚਾਹ ਮਹਾਰਾਜ ਨੂੰ ਬਣਾਉਣੀ ਸੀ, ਮਹਾਰਾਜ ਨੇ ਨਹਾਉਣ ਵਾਸਤੇ ਜਾਣਾ ਤਾਂ ਸ਼ਾਮ ਨੂੰ 5 ਕੁ ਦਾ ਟਾਈਮ ਸੀ, ਲਗਭਗ 4:30-5 ਦਾ, ਗਰਮੀਆਂ ਦੇ ਦਿਨ ਸੀ ਸ਼ਾਇਦ। ਤਾਂ ਇੱਕ ਬੁੱਢਾ ਸੀ ਈਸਰ, ਉਹ ਜਿਹੜਾ ਕਿ ਇੱਕ ਉੱਥੇ ਘੁਮਰਾਲੀ ਪੈਂਦਾ ਛੱਪੜ, ਉਹਦਾ ਨਾਲ ਉਹਦਾ ਜ਼ਮੀਨ ਸੀ, ਉਹ ਜ਼ਮੀਨ ਦੇ ਵਿੱਚ ਉਹਨੇ ਆਪਣਾ ਜਿਹੜਾ ਕਿ ਜਿੱਦਾਂ ਸਾਡੀ ਝੁੰਗੀ ਹੈ ਇਹਦਾ ਝੁੰਗੀ ਬੰਨ੍ਹੀ ਸੀ, ਉਹਦੀ ਝੁੰਗੀ ਨੂੰ ਅੱਗ ਲੱਗ ਗਈ। ਅੱਗ ਲੱਗਣ 'ਤੇ ਅਸੀਂ ਜਦ ਦੇਖਿਆ ਵੀ ਝੁੰਗੀ ਨੂੰ ਅੱਗ ਲੱਗ ਗਈ, ਉਹ ਡੰਗਰ ਪਸ਼ੂ ਉੱਥੇ ਰੱਖਦਾ ਸੀ, ਸ਼ਾਮ ਨੂੰ ਦੁੱਧ ਭੇਜ ਦਿੰਦਾ ਤਾਂ ਘਰ ਉੱਥੇ ਰਹਿੰਦਾ ਸੀ। 6.5-7 ਫੁੱਟ ਦੇ ਕਰੀਬ ਉਹਦਾ ਕੱਦ ਸੀ। ਤਾਂ ਮਹਾਰਾਜ ਜੀ ਅੰਦਰ ਸੀ, ਦੋ ਕਮਰੇ ਸੀ ਉਸ ਕੁਟੀਆ ਦੇ, ਇੱਕ ਬਰਾਂਡਾ ਸੀ ਉਦੋਂ, ਹੁਣ ਤਾਂ ਹਾਲ ਬਣ ਗਿਆ। ਤਾਂ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਜੀ ਜਿਹੜਾ ਈਸਰ ਬੁੱਢਾ ਹੈ ਉਹਦੀ ਝੁੰਗੀ ਨੂੰ ਅੱਗ ਲੱਗ ਗਈ। ਮਹਾਰਾਜ ਜੀ ਆਏ ਚਾਦਰ ਦੇ ਵਿੱਚ ਆਏ, ਇੱਦਾਂ ਹੀ ਜਿੱਦਾਂ ਬੈਠੇ ਤੇ ਉੱਦੇ ਉੱਠ ਕੇ ਗਏ। ਜਦ ਦੇਖਿਆ ਉੱਧਰ ਨੂੰ ਮਹਾਰਾਜ ਨੇ ਤਾਂ ਅੱਗ ਦੇ ਬਲੂੰਬੇ ਵੱਜਦੇ ਸੀ, ਝੁੰਗੀ ਕਹਿੰਦੇ ਜਾ ਚਿੱਪੀ ਲਿਆ ਚੱਕ ਸਾਡੀ। ਅਸੀਂ ਚਿੱਪੀ ਚੱਕੀ, ਮਹਾਰਾਜ ਜੀ ਇਸ ਸਾਈਡ 'ਤੇ ਇੱਧਰ ਖੜ੍ਹੇ, ਅਸੀਂ ਇੱਧਰ ਖੜ੍ਹੇ ਸੀ, ਚਿੱਪੀ ਫੜੀ ਮਹਾਰਾਜ ਨੇ ਤਾਂ ਇਸ ਹੱਥ 'ਤੇ ਮਹਾਰਾਜ ਨੇ ਜਲ ਪਾਇਆ ਚਿੱਪੀ 'ਚੋਂ ਪਾਉਣ 'ਤੇ ਕਹਿੰਦੇ ਇੰਦਰਾ ਮੀਂਹ ਵਰਸਾ ਦੇ। ਮਹਾਰਾਜ ਨੇ ਇੱਕ ਸ਼ਬਦ ਬੋਲਿਆ, ਇਹ ਸ਼ਮ ਸ਼ਮ ਵਰਸ ਹੈ ਜੀ ਅੰਮ੍ਰਿਤ ਧਾਰਾ ਅੰਮ੍ਰਿਤ ਧਾਰਾ, ਆਹਿਸ਼ ਇੰਨਾ ਕੁ ਬੋਲਿਆ। ਇੱਕ ਕਾਲੇ ਰੰਗ ਦੀ ਉੱਥੇ ਬੱਦਲ ਹੀ ਆਈ, ਅਸੀਂ ਅੱਜ ਵੀ ਦੱਸ ਸਕਦੇ ਹਾਂ ਵੀ ਇਸ ਜਗ੍ਹਾ ਖੜ੍ਹੇ ਸੀ। ਕਾਲੇ ਰੰਗ ਦੀ ਬੱਦਲ ਹੀ ਆਈ, ਉਸ 1.5 ਕਿਲੋਮੀਟਰ ਦੇ ਵਿੱਚ ਮੀਂਹ ਸੀ, ਬਾਕੀ ਕਿਤੇ ਮੀਂਹ ਨਹੀਂ ਸੀ, ਉੱਥੇ ਮੀਂਹ ਸੀ। ਜਦੋਂ ਅਸੀਂ ਆਲਾ ਦੁਆਲਾ ਜਾ ਕੇ ਦੇਖਿਆ ਤਾਂ ਕਿਤੇ ਵਰਸਾ ਨਹੀਂ ਸੀ। ਐਸੇ ਸ਼ਹਿਨਸ਼ਾਹ ਮਹਾਰਾਜ ਜਰੱਤਿਆਲ ਵਾਲੇ, ਜਿਨ੍ਹਾਂ ਦੀ ਅਸੀਂ ਸਿਫਤ ਕਰ ਹੀ ਨਹੀਂ ਸਕਦੇ ਆਪਣੇ ਮਖਵਾਰ ਬਿੰਦ 'ਤੇ। ਖੰਡ ਪਾਠ ਚੱਲਦਾ ਸੀ, ਅਸੀਂ ਉੱਥੇ ਬੈਠੇ ਸੀ, ਪਰਾਰ ਦੀ ਗੱਲ ਹੈ। ਤਾਂ ਭੋਗ ਦਾ ਟਾਈਮ ਜਦੋਂ ਹੋਇਆ ਤਾਂ ਮਹਾਰਾਜ ਜੀ ਉੱਥੇ, ਉਹ ਜਿੱਥੇ ਸਾਡਾ ਆਸਣ ਹੁੰਦਾ, ਜਿੱਥੇ ਮਹਾਰਾਜ ਸਰੂਪ ਲੱਗਾ ਵਾ, ਉੱਥੇ ਬੈਠੇ ਆ ਕੇ ਅਸੀਂ ਉੱਠ ਕੇ ਗਏ। ਮਹਾਰਾਜ ਜੀ ਭੋਗ ਦਾ ਟਾਈਮ ਹੋ ਗਿਆ, ਭੋਗ ਪਾਓ। ਤਾਂ ਮਹਾਰਾਜ ਕਹਿਣ ਲੱਗੇ ਹਾਸੇ 'ਚ, ਕਿਹਾ ਕਿ ਅਸੀਂ ਤਾਂ ਭਾਈ ਰਿਟਾਇਰਮੈਂਟ ਹੋ ਗਏ, ਪਰਾਰ ਦੀ ਗੱਲ ਹੈ, ਅਸੀਂ ਹੁਣ ਰਿਟਾਇਰ ਹੋ ਗਏ, ਸਾਡੇ 'ਤੇ ਬੋਲ ਨਹੀਂ ਹੁੰਦਾ। ਮੈਂ ਕਿਹਾ ਮਹਾਰਾਜ ਅਸੀਂ ਖੜ੍ਹ ਜਾਣਾ, ਤੁਸੀਂ ਭੋਗ ਪਾਓ, ਅਸੀਂ ਬੈਠੇ ਜਾ ਕੇ। ਸ਼ਾਕ ਪੂਰੇ ਭੋਗ ਦੇ ਵਿੱਚ ਇੱਥੇ ਮਹਾਰਾਜ ਰਹੇ ਰੱਤੇ ਨਾਲ, ਪਰਾਰ ਦੀ ਗੱਲ ਹੈ।
ਐਸੇ ਸਹਿਣ ਸਾਹਾਂ ਦੀ ਆਪਾਂ ਸਿਫਤ ਕਰ ਹੀ ਨਹੀਂ ਸਕਦੇ। ਜਿੰਨੀਆਂ ਵੀ ਸਿਫਤਾਂ, ਜਿੰਨੇ ਕੁ ਪਰਚੇ ਦੱਸਾਂਗੇ ਉਨੇ ਘੱਟ ਹੈ, ਹੱਕੀ ਠਿੱਠੇ ਮੇਲੇ ਹੈ ਸਾਰੇ। ਐਸੇ ਮਹਾਰਾਜ ਖੁੰਡੇ ਵਾਲੇ ਹੈ ਜੇ ਪਿਆਰਿਓ, ਅੱਜ ਵੀ ਉਹਨਾਂ 'ਤੇ ਸ਼ਰਧਾ ਵਿਸ਼ਵਾਸ ਰੱਖਾਂਗੇ ਤਾਂ ਅੱਜ ਵੀ ਉਹ ਜਿਉਂ ਤੇ ਤਿਉਂ ਹੀ ਹੈ। ਬੜੇ ਬੜੇ ਭਾਗਾਂ ਵਾਲੇ ਆ ਜਿਹਨਾਂ ਨੂੰ ਕਿ ਇਹ ਸਮਾਂ ਮਿਲਿਆ ਉਹਨਾਂ ਦੀ ਕਮਿਊਨਿਟੀ ਇਕੱਠੀ ਕਰਨ ਦਾ। ਬੜੇ ਭਾਗਾਂ ਵਾਲੇ ਆ ਤੁਸੀਂ, ਉਹਨਾਂ ਨੇ ਜਿਨ੍ਹਾਂ ਦੀ ਸੰਗਤ ਕੀਤੀ ਉਹ ਬੜੇ ਉਦੋਂ ਦੇ ਤਰ ਗਏ, ਉਹਨਾਂ ਨੂੰ ਕੁਛ ਕਰਨਾ ਨਹੀਂ ਪਿਆ ਜਨ ਮਹਾਰਾਜ ਦੀ ਸੰਗਤ ਕਰ ਲਈ। ਇਹ ਨਗਰ ਭਾਗਾਂ ਵਾਲਾ ਹੈ, ਇਸ ਨਗਰ ਤਾਂ ਵਿੱਚ ਤਾਂ ਜੜ ਮਹਾਰਾਜ ਨੇ ਲਾਈ, ਸਤਿਗੁਰਾਂ ਨੇ ਜੜ ਲਾਈ ਇਸ ਨਗਰ ਦੇ ਵਿੱਚ, ਆਬਾਦ ਕੀਤਾ ਨਗਰ ਤਾਂ ਧੰਨ ਧੰਨ ਸਤਿਗੁਰ ਗੰਗਾ ਨਾਥ ਜੀ ਮਹਾਰਾਜ ਭੂਰੀ ਵਾਲੇ ਨਗਰ ਨੂੰ ਆਬਾਦ ਕਰ ਗਏ। ਪਰ ਇਹਨਾਂ ਦੀ ਸ਼ਰਧਾ ਵਿਸ਼ਵਾਸ ਪਿਆਰ ਦੇ ਨਾਲ, ਇਹਨਾਂ ਦੀ ਸ਼ਰਧਾ ਵੀ ਮਹਾਰਾਜ ਪ੍ਰਤੀ, ਸਾਰੇ ਸੰਤਾਂ ਪ੍ਰਤੀ ਬਹੁਤ ਹੈ ਇਸ ਨਗਰ ਦੀ। ਇਸ ਨਗਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਸਤਿਗੁਰਾਂ ਦੇ ਝੰਡੇ ਨੂੰ ਉੱਚਾ ਚੱਕਿਆ। ਇਸੇ ਤਰ੍ਹਾਂ ਇਸ ਨਗਰ ਦੀ, ਇਹ ਸਾਰੀ ਸੰਗਤ ਦੇ ਮਹਾਰਾਜ ਮਿਹਰ ਭਰਿਆ ਪੰਜਾ ਰੱਖਣ, ਇਸੇ ਤਰ੍ਹਾਂ ਚੜ੍ਹਦੀ ਕਲਾ ਕਰਨ। ਇਹਨਾਂ ਸ਼ਬਦ ਅੰਦਾਸ ਇੱਥੇ ਹੀ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੈ। ਬੋਲੀਏ ਸਤਿਗੁਰ ਬੰਦੀ ਛੋਟ ਮਹਾਰਾਜ ਕੀ ਜੈ। ਮੈਂ ਹੁਸਨ ਚੰਦ ਬਜਾੜ, ਪਿੰਡ ਬੁੰਗੜੀ ਦੂਣੀ ਨੂਰਪੁਰ ਬੇਦੀ। ਸਭ ਤੋਂ ਪਹਿਲਾਂ ਤਾਂ ਮੈਂ ਡੱਲੇਵਾਲ TV ਦੀਪ ਭਾਅ ਜੀ ਦਾ ਬਹੁਤ ਬਹੁਤ ਆਪਣੇ ਵੱਲੋਂ ਅਤੇ ਆਪਣੇ ਪੂਰੇ ਨਗਰ ਵੱਲੋਂ ਧੰਨਵਾਦ ਕਰਦਾ ਹਾਂ, ਅਤੇ ਨਾਲ ਹੀ ਉਹਨਾਂ ਦੇ ਸਾਡੇ ਸੂਰਜ ਭਾਅ ਜੀ ਹੋਰੀ ਜਿਨ੍ਹਾਂ ਨੇ ਸਾਨੂੰ ਵੀ ਅਤੇ ਸਾਡੇ ਨਗਰ ਨੂੰ ਇਹ ਮਾਣ ਬਖਸ਼ਿਆ। ਅਸੀਂ ਰੋਜ਼ ਹੀ ਸੋਸ਼ਲ ਮੀਡੀਆ 'ਤੇ, ਯੂਟਿਊਬ 'ਤੇ ਆਮ ਹੀ ਜੋ ਇਹਨਾਂ ਨੇ ਇਹ ਲੜੀ ਚਲਾਈ ਹੈ ਧੰਨ ਧੰਨ ਸਤਿਗੁਰ ਗੰਗਾ ਨਾਥ ਮਹਾਰਾਜ ਦੀ ਹੈ ਡਾਕੂਮੈਂਟਰੀ ਯਾਦਾਂ ਮੇਰੇ ਸਾਹਿਬ ਦੀਆਂ, ਇਹ ਸਾਡੀ ਦਿਲੀ ਤਮੰਨਾ ਸੀ। ਰੋਜ਼ ਵੱਖ ਵੱਖ ਪਿੰਡਾਂ ਵਿੱਚ ਜਾ ਕੇ, ਜਿਵੇਂ ਕੰਢੀ ਵਿੱਚ ਆਦਵਾਣਾ, ਬ੍ਰਹਮੀ, ਚੌਂਤਾ, ਜਿੱਥੇ ਵੀ ਮਹਾਰਾਜ ਨੇ ਕਿਰਪਾ ਕੀਤੀ ਹੈ, ਮਹਾਰਾਜ ਦੇ ਪਰਚੇ ਪਾਏ ਮਹਾਰਾਜ ਨੇ, ਉਹ ਸੰਗਤਾਂ ਸੁਣਾਉਂਦੀ ਹੈ। ਅਤੇ ਸਾਡਾ ਵੀ ਮਨ ਕਰਦਾ ਸੀ ਵੀ ਸਾਡੇ ਵੀ ਨਗਰ ਆਉਣ, ਅਤੇ ਸਾਡੇ ਪਿੰਡ ਵੀ ਧੰਨ ਧੰਨ ਸਵਾਮੀ ਗੰਗਾਨੰਦ ਮਹਾਰਾਜ ਜੀ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ। ਅਤੇ ਮਹਾਰਾਜ ਦੀ ਇੰਨੀ ਕਿਰਪਾ ਵੀ ਅਸੀਂ ਤਾਂ ਕਹਿੰਦੇ ਵੀ ਲੱਖਾਂ ਮਣਾ ਕਾਗਜ਼ਾਂ 'ਤੇ ਤੇਰੀ ਸਿਫਤ ਲਿਖੀ ਨਾ ਜਾਵੇ, ਭਾਵਾਂ ਸਾਰੇ ਸਮੁੰਦਰ ਜਿੰਨਾ ਪਾਣੀ ਆ ਉਹਦੀ ਸਿਆਹੀ ਬਣਾ ਲਓ, ਜਿੰਨੇ ਵੀ ਦਰਖਤ ਹੈ ਸਾਰੇ ਪੇਪਰ ਕਾਗਜ਼ ਬਣਾ ਲਓ, ਤਾਂ ਵੀ ਮੇਰੇ ਸਤਿਗੁਰ ਦੀਆਂ ਸਿਫਤਾਂ ਲਿਖੀਆਂ ਨਹੀਂ ਜਾਣੀਆਂ। ਸੋ ਪਰਚੇ ਤਾਂ ਸਾਡੇ ਬਜ਼ੁਰਗ ਦੱਸਦੇ ਹੈ, ਅਸੀਂ ਚਲੋ ਮਹਾਰਾਜ ਜੀ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਮਹਾਰਾਜ ਦੇ ਪ੍ਰਤੀ ਇੰਨਾ ਅਥਾਹ ਪਿਆਰ ਹੈ ਕਿ ਉਹਨਾਂ ਦੀ ਸ਼ਕਤੀ ਅਤੇ ਉਹਨਾਂ ਨੇ ਜੋ ਵੀ ਸਾਡੇ ਨਗਰ ਪਰ ਕਿਰਪਾ ਕੀਤੀ ਹੈ, ਸਾਡੇ ਸਿਆਣੇ ਦੱਸਦੇ ਹੈ। ਅਤੇ ਮੀਂਹ ਨਹੀਂ ਹੋਇਆ, ਸ਼ਾਮ ਦਾ ਆਰਤੀ ਦਾ ਟਾਈਮ ਸੀ, ਤਾਂ ਸਾਰੇ ਨਗਰ ਨੇ ਮਹਾਰਾਜ ਨੂੰ ਕਿਰਪਾ ਕੀਤੀ ਕਿ ਮਹਾਰਾਜ ਜੀ ਮੀਂਹ ਨਹੀਂ ਹੋਇਆ, ਵੀ ਮੀਂਹ ਕਰਾ ਦਿਓ। ਕਹਿੰਦੇ ਭਾਈ ਸਾਡੇ ਹੱਥ 'ਚ ਕਿਆ ਹੈ, ਅਸੀਂ ਕਿਆ ਕਰਾਉਣ ਵਾਲੇ ਹਾਂ। ਤਾਂ ਮਹਾਰਾਜ ਪਿੰਡ ਦੇ ਕਹਿੰਦੇ ਸਾਰੇ
ਨਹੀਂ ਮਹਾਰਾਜ ਜੀ ਤੁਸੀਂ ਹੈ ਵੀ ਸਾਡੇ ਤਾਂ ਮੀਂਹ ਨਹੀਂ ਹੋਇਆ, ਕਰਾਓ ਕਿਰਪਾ ਕਰੋ ਆਪਣੀ। ਤਾਂ ਬਜ਼ੁਰਗਾਂ ਨੇ ਮਿਹਨਤ ਕੀਤੀ, ਮਹਾਰਾਜ ਨੇ ਕਿਰਪਾ ਕੀਤੀ। ਇੱਕ ਵਾਰ ਉੱਪਰ ਨੂੰ ਦੇਖਿਆ, ਜਿੱਦਾਂ ਮਹਾਰਾਜ ਜੀ ਨੇ ਪਹਿਲਾਂ ਹੀ ਕਿਹਾ, ਸ਼ਮਸ਼ਮ ਬਾਸੇ ਜੀ ਅੰਮ੍ਰਿਤ ਧਾਰਾ, ਕਹਿੰਦੇ ਇੱਕ ਘੰਟੇ ਦੇ ਵਿੱਚ ਮੀਂਹ ਹੋ ਗਿਆ, ਉੱਥੇ ਪਾਣੀ ਲਖਨਊ ਵੀ ਰਾਹ ਨਹੀਂ ਰਹੇ। ਫਿਰ ਲੋਕਾਂ ਨੇ ਫਿਰ ਕਹਿੰਦੇ ਮਹਾਰਾਜ ਨੇ ਪਹਿਲਾਂ ਕਿਹਾ ਸੀ, ਫਿਰ ਤੁਸੀਂ ਕਹਿਣਾ ਭਾਈ ਬੰਦ ਕਰ ਦਿਓ ਹੁਣ। ਕਹਿੰਦੇ ਫਿਰ ਲੋਕਾਂ ਨੇ ਫਿਰ ਅਰਦਾਸ ਕੀਤੀ, ਮਹਾਰਾਜ ਜੀ ਕਿਰਪਾ ਕਰੋ, ਹੁਣ ਤਾਂ ਬਹੁਤ ਮੀਂਹ ਹੋ ਗਿਆ। ਫਿਰ ਕਹਿੰਦੇ ਮਹਾਰਾਜ ਨੇ ਕਿਰਪਾ ਕੀਤੀ, ਭਾਈ ਇੱਕ ਘੰਟੇ ਬਾਅਦ ਅੰਨਾ ਮੀਂਹ ਹੋ ਗਿਆ, ਮੁੜ ਕੇ ਸਤਿਗੁਰਾਂ ਨੇ ਆਪਣੀ ਕਿਰਪਾ ਕੀਤੀ, ਮੀਂਹ ਬੰਦ ਹੋ ਗਿਆ। ਸਾਰੇ ਮਹਾਂਪੁਰਸ਼ ਆਪਣੀ ਆਪਣੀ ਜਗ੍ਹਾ ਠੀਕ ਹੈ, ਕਿਸੇ ਦਾ ਕੋਈ, ਸਾਡੇ ਮਹਾਂਪੁਰਸ਼ਾਂ ਨੇ ਅੱਜ ਤੱਕ ਕੋਈ, ਸਾਡੇ ਗੰਗਰਾਂ ਦਾ ਮਹਾਰਾਜੀਆਂ ਨੇ ਕੋਈ ਆਪਣੇ ਨਾਂ 'ਤੇ ਕੋਈ ਧਾਮ ਕੋਈ ਪ੍ਰੋਪਰਟੀ ਨਹੀਂ ਬਣਾਈ। ਤੋ ਮਹਾਰਾਜ ਨੇ ਕਦੇ ਵੀ ਦੱਸਦੇ ਵੀ ਕੋਈ ਪੈਸੇ ਨੂੰ ਹੱਥ ਨਹੀਂ ਲਾਇਆ। ਸਤਿ ਸਾਹਿਬ, ਮੈਂ ਚਰਨਦਾਸ ਪਿੰਡ ਪੌਂਗੜੀ ਨੂਰਪੁਰ ਬੇਦੀ ਤੋਂ ਬੋਲਦਾ। 1977 ਵਿੱਚ ਮਹਾਰਾਜ ਸਾਡੇ ਪਿੰਡ ਪਧਾਰੇ ਸੀ। ਉਸ ਦਿਨ ਤੋਂ ਸਾਲ ਬਾਅਦ ਪਾਠ ਰੱਖਣਾ ਸ਼ੁਰੂ ਕੀਤਾ। ਉਦੋਂ ਬਾਅਦ ਅਸੀਂ ਮਹਾਰਾਜ ਵੀ ਬੜੇ ਮਗਰ ਪਏ ਕਿ ਸਾਨੂੰ ਇਹ ਟਾਈਮ ਦੇ ਦਿਓ। ਮਹਾਰਾਜ ਕਹਿੰਦੇ ਕਿ ਅਸੀਂ ਟਾਈਮ ਆਉਣੇ ਪਰ ਜ਼ਰੂਰ ਦੇਵਾਂਗੇ। ਦੋ ਤਿੰਨ ਪਾਠ ਐਸੇ ਹੋਏ। ਉਦੋਂ ਬਾਅਦ ਅਚਾਨਕ ਮਹਾਰਾਜ ਰਾਤ ਨੂੰ ਸਤਾਰਾਂ ਪ੍ਰਵੇਸ਼ਟੇ ਦੇ ਧਰਮੀ ਮਹੀਨੇ ਦੇ 30 ਜਨਵਰੀ ਨੂੰ ਪਿੰਡ ਅਚਾਨਕ ਰਾਤ ਨੂੰ 8 ਵਜੇ ਆਏ। ਸਾਰਾ ਪਿੰਡ ਇਕੱਠਾ ਹੋ ਗਿਆ। ਉਹ ਕਹਿੰਦੇ ਭਾਈ ਮੈਂ ਆ ਛਾਪਾ ਮਾਰਿਆ ਤੁਹਾਡੇ ਪਿੰਡ 'ਚ, ਅਗਰ ਤੁਸੀਂ ਸਵੇਰ ਨੂੰ ਪਾਠ ਕਰਾਉਣਾ ਚਾਹੁੰਦੇ ਆ ਤਾਂ ਮੈਂ ਇੱਥੇ ਰੁਕ ਜਾਂਦਾ, ਨਹੀਂ ਤਾਂ ਮੈਂ ਅੱਗੇ ਜਾਂਦਾ। ਸਾਡੇ ਜਿਹੜੇ ਬਹੁਤ ਸਿਆਣੇ ਬੰਦੇ ਨੇ ਉਹਨੇ ਕਿਹਾ ਮਹਾਰਾਜ ਅਸੀਂ ਜ਼ਰੂਰ ਕਰਾਵਾਂਗੇ, ਤੁਸੀਂ ਰੁਕ ਜਾਓ। ਉਦੋਂ ਬਾਅਦ 31 ਤਰੀਕ ਨੂੰ 31 ਜਨਵਰੀ ਨੂੰ ਪਾਠ ਰੱਖਣਾ ਸ਼ੁਰੂ ਕਰਤਾ। 2 ਫਰਵਰੀ ਨੂੰ ਭੋਗ ਪਿਆ। ਉਸ ਦਿਨ ਮਹਾਰਾਜ ਨੇ ਭੋਗ ਤੋਂ ਬਾਅਦ ਐਲਾਨ ਕੀਤਾ ਕਿ ਤੁਸੀਂ ਬਹੁਤ ਭੋਲੇ ਬੰਦੇ ਹੈ, ਅੱਜ ਜਿਹੜਾ ਟਾਈਮ ਹੈ ਇਹ ਤੁਹਾਨੂੰ ਦਿੱਤਾ ਗਿਆ। ਉਸ ਦਿਨ ਤੋਂ ਬਾਅਦ ਸਾਡੇ ਪਿੰਡ ਵਿੱਚ 31 ਜਨਵਰੀ ਤੋਂ 2 ਫਰਵਰੀ ਤੱਕ ਭੋਗ ਪੈਂਦਾ ਹੈ। ਉਦੋਂ ਬਾਅਦ ਮਹਾਰਾਜ ਸਾਲ ਬਾਅਦ ਪਾਠ ਕਰਦੇ ਰਹੇ। ਉਦੋਂ ਬਾਅਦ ਰਾਤ ਨੂੰ ਇੱਕ ਵਾਰ ਬਾਰਿਸ਼ ਹੋਣ ਲੱਗ ਪਈ, ਆਰਤੀ ਦੇ ਟਾਈਮ ਭੋਗ ਪੈਣਾ ਸੀ ਸਵੇਰੇ। ਅਸੀਂ ਸਾਰੇ ਹੈਰਾਨ ਹੁੰਦੇ ਰਹੇ ਕਿ ਸਵੇਰੇ ਕਿਸ ਤਰ੍ਹਾਂ ਸਾਰਾ ਕੰਮ ਭੁਗਤੇਗਾ। ਮਹਾਰਾਜ ਆਰਤੀ ਦੇ ਵਿੱਚ ਕਹਿੰਦੇ ਭਾਈ ਘਬਰਾਓ ਨਾ, ਰਾਤ ਨੂੰ 2 ਵਜੇ ਬਾਰਿਸ਼ ਹਟ ਜਾਣੀ ਹੈ, 2 ਵਜੇ ਬਾਅਦ ਤੁਸੀਂ ਆਪਣਾ ਕੰਮ ਕਰ ਲਿਓ। ਮੈਂ ਬੰਦਿਆਂ ਨੂੰ ਕਿਹਾ ਕਿ 2 ਵਜੇ ਤੁਸੀਂ ਉੱਠ ਖੜ੍ਹਨਾ ਅਤੇ 2 ਵਜੇ ਕੰਮ ਸ਼ੁਰੂ ਕਰ ਲੈਣਾ। ਜਦ 1 ਵਜੇ ਬੰਦੇ ਮੇਰੇ ਪਾਸ ਪਹੁੰਚੇ ਕਿ ਚੌਰੀ ਬਾਰਿਸ਼ ਹਟ ਗਈ ਹੈ, ਮੈਂ ਬੰਦੇ ਉਠਾਏ ਅਤੇ ਕੰਮ ਸ਼ੁਰੂ ਕਰਤਾ। ਬੋਲੋ ਸੰਗਤੇ, ਸਤਿ ਸਾਹਿਬ। ਸਭ ਤੋਂ ਪਹਿਲਾਂ ਡੱਲੇਵਾਲ TV ਜੋ ਐਡਾ ਬੜਾ ਉੱਦਮ ਕਰ ਰਹੇ ਆ, ਉਪਰਾਲਾ ਕਰ ਰਹੇ ਹੈ, ਘਰ ਘਰ ਜਨ ਜਨ ਤੱਕ
ਧੰਨ ਧੰਨ ਸ਼ਹਿਨਸ਼ਾਹ ਸਤਿਗੁਰੂ ਗੰਗਾਨੰਦ ਮਹਾਰਾਜ ਜੀਆਂ ਦੇ ਪਰਚੇ ਪਹੁੰਚਾ ਰਹੇ ਹੈ। ਸੋ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਅਤੇ ਦਾਸ ਨੇ ਸਤਿਗੁਰ ਗੰਗਾਨੰਦ ਮਹਾਰਾਜ ਜੀਆਂ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਜਦੋਂ ਵੀ ਮਨ ਕਰਕੇ ਮੰਨਿਆ ਹੈ ਸਤਿਗੁਰੂ ਹਾਜ਼ਰ ਹੋਏ। ਸੋ ਮੇਰਾ ਪੇਸ਼ਾ ਡਰਾਈਵਰੀ ਹੈ। ਮੈਂ ਆਪਣਾ ਇੱਕ ਪਰਚਾ ਦੱਸਦਾ, ਅੱਜ ਤੋਂ ਲਗਭਗ 8 ਜਾਂ 10 ਸਾਲ ਹੋ ਗਏ। ਇੱਕ ਵਾਰ ਮੈਂ ਜੰਮੂ ਦੇ ਬਾਰਡਰ ਲਖਨਪੁਰ ਉੱਥੇ ਰੁਕਿਆ 2 ਦਿਨ ਬਾਰਡਰ ਦੇ ਕਰੋਸਿੰਗ ਲਈ। ਅਤੇ ਜਦੋਂ ਮੈਂ ਘਰ ਤੋਂ ਗਿਆ ਤਾਂ ਮੇਰੇ ਕੋਲ ਆਰਮੀ ਦਾ ਇਨਵੇਟਰ ਦਾ ਸਮਾਨ ਸੀ। ਲਗਭਗ ਉਹ ਸਮਾਨ ਬਹੁਤ ਭਾਰੀ ਹੁੰਦਾ ਹੈ ਅਤੇ ਮੈਂ ਮਤਲਬ ਉਹਦੇ 'ਤੇ ਤਰਪਾਲ ਨਹੀਂ ਪਾਈ, ਇੱਦੇ ਚਲਾ ਗਿਆ ਤਰਪਾਲ ਆਪਣੇ ਜੰਗਲੇ 'ਤੇ ਰੱਖ ਲਈ। ਅਤੇ ਉੱਥੇ ਜਾ ਕੇ 2 ਦਿਨ ਰੁਕਿਆ, ਗੱਡੀ ਪਾਸ ਕਰਾਈ। ਜਦੋਂ ਸ਼ਾਮ ਹੋਈ ਮੈਂ ਤੁਰਨ ਲੱਗਿਆ ਤਾਂ ਕਾਲੀ ਘਟਾ ਬਿਲਕੁਲ ਇੰਨੀ ਚੜ੍ਹ ਕੇ ਆ ਗਈ ਕਿ ਕਣੀਆਂ ਲੱਗਣ ਲੱਗ ਗਈਆਂ। ਅਤੇ ਮੈਨੂੰ ਲੱਗਿਆ ਕਿ ਹਾਂ, ਮੇਰੇ ਕੋਲ ਪੂਰਾ ਸਾਧਨ ਹੈ ਅਤੇ ਮੈਂ ਹੁਣ ਇਹਨੂੰ ਢੱਕ ਲਊਂਗਾ। ਜਦੋਂ ਮੈਂ ਇੱਕਦਮ ਆਪਣੀ ਗੱਡੀ ਦੇ ਉੱਪਰ ਚੜ੍ਹਿਆ ਤਾਂ ਉੱਥੇ ਕੋਈ ਤਰਪਾਲ ਨਹੀਂ, ਕਿਤੇ ਰਸਤੇ 'ਚ ਗਿਰ ਗਈ, ਚੋਰੀ ਹੋ ਗਈ, ਮੈਨੂੰ ਪਤਾ ਨਹੀਂ ਲੱਗਿਆ। ਮੇਰੇ ਕੋਲ ਉਸ ਟਾਈਮ ਕੋਈ ਸਾਧਨ ਨਹੀਂ ਸੀ। ਮੈਂ 8-10 ਦੁਕਾਨਾਂ ਤੋਂ ਭੱਜਿਆ 10-20 ਮਿੰਟ 'ਚ, ਲੇਕਿਨ ਮੇਰੀ ਪ੍ਰੋਬਲਮ ਸੋਲਵ ਨਹੀਂ ਹੋਈ। ਮੈਨੂੰ ਉੱਥੇ ਕਿਤੇ ਤਰਪਾਲ ਨਹੀਂ ਮਿਲੀ। ਜਦੋਂ ਮੈਨੂੰ ਕੋਈ ਰਸਤਾ ਨਹੀਂ ਮਿਲਿਆ, ਫਿਰ ਮੇਰੇ ਕੋਲ ਇੱਕੋ ਹੀ ਰਸਤਾ ਸੀ ਕਿ ਮੈਂ ਆਪਣੀ ਗੱਡੀ 'ਚ ਮੰਦਰ ਬਣਾਇਆ ਹੋਇਆ ਤਾਂ 2 ਟਾਈਮ ਧੂਪ ਬੱਤੀ ਕਰ ਦਿੰਦਾ। ਮੈਂ ਸਤਿਗੁਰਾਂ ਦੇ ਕੋਲ ਹੱਥ ਧੋਏ, ਧੂਪ ਲਾਇਆ, ਬੈਠਿਆ ਕਿ ਇਹ ਸਤਿਗੁਰੂ, ਮੈਂ ਤੁਹਾਨੂੰ ਤੁਹਾਡੇ ਦਰਸ਼ਨ ਤਾਂ ਨਹੀਂ ਕੀਤੇ ਪਰ ਮਨ ਕਰਕੇ ਤੁਹਾਨੂੰ ਮੰਨਦਾ। ਅਤੇ ਅੱਜ ਮੇਰੀ ਇੱਜ਼ਤ ਦਾ ਸਵਾਲ ਹੈ ਕਿ ਮੇਰਾ ਲੱਖਾਂ ਰੁਪਇਆਂ ਦਾ ਮਾਲ ਅਗਰ ਅੱਜ ਭਿੱਜ ਕੇ ਖਤਮ ਹੋ ਗਿਆ ਤਾਂ ਮੇਰੀ 20 ਸਾਲ ਦੀ ਡਰਾਈਵਰੀ ਦੀ ਕਮਾਈ ਖਤਮ ਹੈ। ਜਦੋਂ ਮੈਂ ਸਤਿਗੁਰਾਂ ਨੂੰ ਅਰਦਾਸ ਕੀਤੀ ਤਾਂ 10 ਮਿੰਟ ਬਾਅਦ ਮੈਨੂੰ ਪਤਾ ਨਹੀਂ ਲੱਗਿਆ ਉਹ ਮੀਂਹ ਕਿੱਥੇ ਚਲਾ ਗਿਆ। ਐਡੀ ਵੱਡੀ ਸ਼ਕਤੀ ਹੈ ਮੇਰੇ ਸਤਿਗੁਰ ਦੀ। ਅਤੇ ਜੰਦ ਜੰਦ ਤੱਕ ਅਸੀਂ ਇਹੀ ਨਾਰਾ ਦਿੰਦੇ ਹਾਂ, ਇਹੀ ਆਵਾਜ਼ ਦਿੰਦੇ ਹਾਂ ਕਿ ਮੇਰਾ ਸਤਿਗੁਰੂ ਬੇਅੰਤ ਹੈ। ਧੰਨ ਧੰਨ ਸਤਿਗੁਰੂ ਗੰਗਾਨੰਦ ਮਹਾਰਾਜ ਕੀ। ਸਾਹਿਬ ਜੀ, ਸਤਿ ਸਾਹਿਬ ਜੀ। ਅਸੀਂ ਤਾਂ ਜੀ ਆਪਣੇ ਮਹਾਰਾਜ ਨੂੰ ਆਪਣੇ ਛੋਟੇ ਜਿਹੇ ਹੁੰਦੇ ਤੇ ਆਪਣੇ ਛੋਟੇ ਹੁੰਦਿਆਂ ਤੋਂ ਆਪਣੇ ਅਸੀਂ ਉਹਨਾਂ ਦੇ ਦਰਸ਼ਨ ਕਰਦੇ ਤੇ ਅਤੇ ਉਹਨਾਂ ਦੀ ਬਹੁਤ ਕੁਰਬਾਨੀ ਰਹੀ ਜੀ ਸਾਡੇ ਉੱਪਰ। ਸਾਨੂੰ ਤਾਂ ਇੰਨੀ ਉਹਨਾਂ ਨੇ ਆਪਣੇ ਹੌਸਲਾ ਵਧਾਈ ਦੇਣੀ, ਜੇ ਬ੍ਰਹਮ ਬੇਦੀ ਨੂੰ ਗਏ ਤਾਂ ਵੀ ਥਾਪੀ ਦਾ ਗਠਾ ਲੈਣਾ, ਉੱਠੋ ਸਹੁਰਿਆ ਤੂੰ ਸੁੱਤਾ ਪਿਆ ਹਜੇ, ਅਸੀਂ ਉੱਠ ਕੇ ਜਦੇ ਮਿੰਟ ਮਿੰਟ ਨੱਠ ਜਾਣਾ, ਆ ਬ੍ਰਹਮ ਬੇਦੀ ਵਿੱਚ ਆਪਣੇ ਹਾਜ਼ਰ ਹੋ ਜਾਣਾ। ਅਸੀਂ ਤਾਂ ਉਹਨਾਂ ਦਾ ਦਿਨ ਦੇ ਨਹੀਂ ਸਕਦੇ ਜੀ ਆਪਣੇ, ਇੰਨੀ ਉਹਨਾਂ ਦੀ ਹਜ਼ੂਰੀ ਵਿੱਚ ਆਪਣੇ ਸਾਡਾ ਆਪਣੇ ਕੰਮ ਸ਼ੁੱਧ ਹੋਇਆ। ਸਤਿ ਸਾਹਿਬ ਕੀ ਜੈ ਮਹਾਰਾਜ ਕੀ ਜੈ ਸਤਿ ਸਾਹਿਬ। ਮੇਰਾ ਨਾਂ ਧਰਮਪਾਲ, ਪਿੰਡ ਬੁੰਗੜੀ ਹੈ ਜੀ। ਅਸੀਂ ਤਾਂ ਭਾਗਿਆ ਨੇ ਮਹਾਰਾਜ ਜੀ ਦੇ ਦਰਸ਼ਨ ਹੀ ਨਹੀਂ ਕਰੇ ਜੀ, ਪਰ ਮਹਾਰਾਜ ਜੀ ਦੇ ਪਰਚੇ ਬਹੁਤ ਸੋਹਣੇ ਜੀ। ਮੇਰੇ ਨਾਲ ਜੋ ਹੋਇਆ ਮੈਂ ਤਾਂ ਉਹੀ ਦੱਸ ਸਕਦਾ ਕਿਉਂਕਿ ਇਸ ਤਾਂ ਬਹੁਤ ਛੋਟੀ ਸਾਡੀ ਤਾਂ ਉਮਰ। ਜਦੋਂ ਮੇਰਾ ਵਿਆਹ ਹੋਇਆ ਨਾ ਜੀ ਮੇਰਾ, ਅਤੇ ਸਾਡੇ ਸਾਰੇ ਕਹਿਣ ਲੱਗੇ ਵੀ ਚਲੋ ਜਿੱਦਾਂ ਵੱਡੇ ਭਰਾ ਦਾ ਇੱਕ ਮੁੰਡਾ ਸੀ ਉਹਦੇ 'ਚ ਮਤਲਬ ਕੁੜੀ ਹੋ ਕੇ ਗੁਜ਼ਰ ਗਈ ਸੀ, ਅਤੇ ਉਹਨਾਂ ਦੇਖੋ ਮੁੰਡਾ ਦਾ ਜਦੋਂ ਮੇਰਾ ਆਇਆ ਅਤੇ ਲੋਕ ਹੀ ਹੁੰਦੀ ਹੈ ਸੋਚ ਕੇ ਅਸੀਂ, ਮੈਂ ਮਹਾਰਾਸ਼ਟਰ ਰਹਿੰਦਾ, ਅਸੀਂ ਮੈਂ ਅਤੇ ਮੇਰੀ ਵਾਈਫ ਜਦੋਂ ਮਹਾਰਾਸ਼ਟਰ 'ਤੇ 1 ਸਾਲ ਬਾਅਦ ਆਏ ਨਾ ਪਿੰਡ, ਅਤੇ ਲੋਕ ਮੇਰੀ ਵਾਈਫ ਨੂੰ ਬੋਲਣ ਲੱਗੇ ਵੀ ਭਾਈ ਜਿੱਦਾਂ ਹੁੰਦਾ ਹੀ ਔਰਤਾਂ ਦਾ ਵੀ ਤੁਹਾਡੇ ਕੁਛ ਹੈ ਜਾਂ ਨਹੀਂ ਹੈ, ਅਤੇ ਮੇਰੀ ਵਾਈਫ ਕਹਿੰਦੀ ਵੀ ਇੱਦਾਂ ਤਾਂ ਮੈਂ ਕੁਛ ਨਹੀਂ ਹੈਗਾ, ਤੂੰ ਮਹਾਰਾਜ 'ਤੇ ਭਰੋਸਾ ਰੱਖ, ਜੋ ਆਉਣਾ ਉਹਨੇ ਆਪੇ ਕਰਨਾ। ਅਤੇ ਚਲੋ ਉਹ ਤੋਂ ਮਤਲਬ
ਦੋ ਸਾਲ ਬਾਅਦ ਮੇਰੀ ਮਤਲਬ ਮੈਰਿਜ ਦੇ ਮਤਲਬ 26 ਫਰਵਰੀ ਨੂੰ ਮਤਲਬ 2016 'ਚ 2 ਸਾਲ ਹੋਣੇ ਸੀ ਅਤੇ 14 ਫਰਵਰੀ ਨੂੰ ਮੇਰਾ ਮੁੰਡਾ ਹੋਇਆ ਜੀ ਪਹਿਲਾਂ। ਅਤੇ ਮੈਂ ਆਪਣੀ ਮੰਮੀ ਨੂੰ ਦੱਸਿਆ ਕਿ ਵੀ ਤੂੰ ਦਾਦੀ ਬਣ ਗਈ ਜਦੋਂ ਮੇਰੇ ਸਹੁਰਿਆਂ ਤੋਂ ਫੋਨ ਆਇਆ। ਮੈਂ ਉਹਨੂੰ ਕਿਹਾ ਵੀ ਮੁੰਡਾ ਹੋਇਆ, ਅਤੇ ਮੇਰੀ ਮੰਮੀ ਨੇ ਧਰਤੀ ਨੂੰ ਮੱਥਾ ਟੇਕਿਆ ਵੀ ਸ਼ੁਕਰ ਹੈ ਵੀ ਸਾਡੇ ਘਰ ਵੀ ਮਤਲਬ ਦੂਜਾ ਪੋਤਾ ਆਇਆ। ਅਤੇ ਉਹ ਤੋਂ ਬਾਅਦ ਮੇਰੇ ਮਤਲਬ 8 ਸਾਲ ਤੋਂ ਬਾਅਦ ਮੈਨੂੰ ਮਹਾਰਾਜ ਜੀ ਨੇ ਦੂਜੇ ਪੁੱਤਰ ਦੀ ਮਤਲਬ ਦਾਤ ਦਿੱਤੀ। ਸਾਡੇ ਨਾਲ ਤਾਂ ਜੀ ਇਹੀ ਹੈ, ਬਹੁਤ ਬੜਾ ਮਹਾਰਾਜ ਜੀ ਦਾ ਮਤਲਬ ਆਸ਼ੀਰਵਾਦ ਹੈ ਜੀ ਸਾਨੂੰ ਤੇ, ਅਤੇ ਅਸੀਂ ਤਾਂ ਬਹੁਤ ਰਿਣੀ ਹਾਂ ਮਹਾਰਾਜ ਜੀ ਦੇ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।